प्रेम प्रकाश जी द्वारा संपादित की किताब जुगलबंदियां विच्चों एक कहानी नीली अग, लेखक दलवीर चेतन। सामने शामलार थां विच डंगरां दा हस्पताल खुलण दी गल जारो लई धरती हेठला धौल हिलण वर्गी हो गई सी। उह घरों घर गया सी, अपनी बिथिया सुनाई सी अते आस रखी कि कोई ना कोई उहदी बांह फड़न वाला जरूर नितरेगा, पर सारे मूंह ते दिलासे दिंदे कि इंज नहीं होना चाहीदा, असीं वी धीआं भैणां वाले हाँ, कोई बिरला एक भी ठोकदा, मैं करूं सरपंच नाल गल, पर इन्हां मूंह रखवियां तो सिवा किसी ने भी उहदा कुछ ना सवारिया। जारो दे बूहों बाहर हुंदिया ही इन्हां चों बहुते सवाद लै लै के गल्लां करदे, ले दस जे तेथों कुछ नहीं सरदा बणदा तां लोकां दीआं मंझां गावां तां नवें दुध हो लैण दे। अजे रत्तों नूं जारो दे घर आ के वसियां 6 महीने भी पूरे नहीं सन होए कि लोग इन्हां गल्लां उत्ते उतर आए सन। रत्तों दा सौपण दूसरे थां आ के वसणा अते पैंदे सट्टी ही उन्हां विच बिगाड़ पै जाणा भी शायद सब कासी नूं हवा दे रिहा सी। रत्तों नूं इत्थे आया अजे 1.5-2 महीने ही होए सन कि तूं तूं मैं कंधा कोठे टप के लागले घरां तक पहुँच गई सी। उस दिन जारो ने की नहीं सी आख्या, कुत्ती कंजरी अते गश्ती जिहे शब्द थोक दे भाव विच वरते गए सन। अते फिर जारो दे हथ घोड़ी वाला छाटा सी अते रत्तों दीआं चीकां सन, कुत्तिए तैनू बंदा नहीं खोता चाहीदा खोता। रत्तों दीआं चीकां दे नाल नाल जारो दी गड़क भी सी, मैनू सिर्फ बंदा चाहीदा, मेरे मरन वाले गेजे वर्गा बंदा, समझिया। गुस्से च आए जारो दा छाटा होर भी तेज हो गया सी अते रत्तों दी जबान भी। फिर उस हफदे होए ने छाटे नूं 2-3 वारी कच्ची कंध नाल मारिया अते निडाल जिहा हो के मंजे उत्ते डिग पिया। तारियावां लगातार बेंदिया उह रत्तों दे इत्थे आउण तों पहले कुछ दिनां बारे सोचण लग पिया। पहला पहल उह व्यापार दे फेरे तों मुड़दा तां रत्तों सारे हथले काम छड्ड के उहदे कोल आ खलोंदी। उह रेहड़े नूं सामने वाली शामलार थां विच लिया के रोकदा तां रत्तों रेहड़े उतला निक सुख संभालण लग पैंदी। घोड़े नूं रेहड़ी नालों छड्ड उह फेरे दवाउंदा, रत्तों उहदे हत्थों घोड़ा फड़ के उत्थे ही सुट्टी रेत ते लटाउण लग पैंदी। इंज घोड़े दा थकेमा ला के ਉਹ ਉਹਨੂੰ ਥਾਪੀਆਂ ਦਿੰਦੀ, ਆਪਣੇ ਨਿੱਕੇ ਜਿਹੇ ਵਿਹੜੇ ਵਿੱਚ ਲਿਆ ਬੰਦੀ। ਕਦੇ ਕਦੇ ਜਾਰੋ ਵੀ ਆਪਣਾ ਥਕੇਵਾਂ ਲਾਉਣ ਲਈ ਕਿਸੇ ਜੱਟ ਸਾਮੀ ਕੋਲੋਂ ਲਿਆਂਦੇ ਅਧੀਏ ਦਾ ਡਾਟ ਖੋਲ ਰਹਿੰਦਾ। ਰੱਤੋ ਆਪ ਉਹਦੇ ਅੱਗੇ ਪਾਣੀ ਤੇ ਸਲੂਣਾ ਧਰਦੀ, ਕਹਿੰਦੀ ਇੰਜ ਕਦੇ ਕਦਾਈ ਘਰ ਬਹਿ ਕੇ ਪੀ ਲਿਆ ਕਰ, ਐਵੇਂ ਐਰੇ ਗੈਰੇ ਨਾਲ ਬਾਹਰ ਢਾਣੀਆਂ ਵਿੱਚ ਜਾ ਕੇ ਨਾ ਵਿਆਹ ਕਰ। ਤੇ ਇੰਜ ਕਹਿੰਦਿਆਂ ਕਹਿੰਦਿਆਂ ਉਸ ਨੂੰ ਗੇਜਾ ਯਾਦ ਆ ਜਾਂਦਾ, ਜਿਹੜਾ ਅਕਸਰ ਕਿਹਾ ਕਰਦਾ ਸੀ, ਰੱਤੀਏ ਜਦੋਂ ਦੀ ਤੂੰ ਆਈ ਏ ਮੈਂ ਢਾਣੀਆਂ ਭੁੱਲ ਗਿਆ। ਉਹਦੀ ਸੁਰਤ ਮੁੜੀ, ਜਾਰੋ ਕਹਿ ਰਿਹਾ ਸੀ ਤੈਨੂੰ ਪਤਾ ਮੈਂ ਦੁੱਲੀ ਤੋਂ ਸਿਵਾਏ ਕਦੇ ਕਿਸੇ ਹੋਰ ਨਾਲ ਨਹੀਂ ਬਹਿੰਦਾ। ਚਲੋ ਦੁੱਲੀ ਨਾਲ ਤਾਂ ਘਰ ਵਾਲੀ ਗੱਲ ਹੋਈ, ਐਵੇਂ ਜਣੀ ਖਣੀ ਨਾਲ ਨਹੀਂ ਚੰਗਾ ਲੱਗਦਾ ਬੰਦਾ। ਪਰ ਹੁਣ ਤਾਂ ਰੱਤੋਂ ਨੂੰ ਉਹਦੀ ਘਰ ਬਹਿ ਕੇ ਪੀਣੀ ਵੀ ਚੰਗੀ ਨਹੀਂ ਸੀ ਲੱਗਦੀ, ਉਹ ਨਿੱਕੀ ਨਿੱਕੀ ਗੱਲ ਤੋਂ ਖਿੱਝ ਪੈਂਦੀ। ਕਈ ਵਾਰ ਉਹ ਮੰਗਦਾ ਕੁਝ ਅਤੇ ਬੇਧਿਆਨੀ 'ਚ ਉਹ ਫੜਾ ਕੁਝ ਦਿੰਦੀ, ਅਤੇ ਇਸ ਸਭ ਕਾਸੇ ਦਾ ਕਾਰਨ ਜਾਰੋ ਸਾਹਮਣੇ ਵਾਲੇ ਹਸਪਤਾਲ ਨੂੰ ਹੀ ਸਮਝਣ ਲੱਗ ਪਿਆ ਸੀ। ਜਦੋਂ ਦਾ ਸਾਹਮਣੇ ਹਸਪਤਾਲ ਖੁੱਲ੍ਹਾ ਸੀ ਉਹਨੂੰ ਰੱਤੋਂ ਦੀ ਬੇਧਿਆਨਗੀ ਬਹੁਤ ਹੀ ਵੱਧ ਕੇ ਜਾਪਦੀ ਸੀ। ਉਹਨੂੰ ਜਾਪਦਾ ਜਿਵੇਂ ਵਿਹੜੇ ਵਿੱਚ ਤੁਰੀ ਫਿਰਦੀ ਰੱਤੋਂ ਬਾਹਰ ਹੀ ਝਾਕਦੀ ਰਹਿੰਦੀ ਹੋਵੇ, ਜਿਵੇਂ ਉਹਦੀਆਂ ਨਜ਼ਰਾਂ ਲੱਖ ਲੱਖ ਉੱਚੀ ਕੰਧ ਤੋਂ ਉੱਡ ਕੇ ਪਾਰ ਸ਼ਾਮਲਾਟ ਥਾਂ ਵਿੱਚ ਪਹੁੰਚ ਜਾਂਦੀਆਂ ਹੋਣ। ਇੱਕ ਦਿਨ ਸ਼ਾਮੀ ਫੇਰੇ ਤੋਂ ਮੁੜਨ ਬਾਅਦ ਮੂੰਹ ਹੱਥ ਧੋ ਕੇ ਜਾਰੋ ਦੁੱਲੀ ਦੀ ਉਡੀਕ ਕਰ ਰਿਹਾ ਸੀ ਕਿ ਰੱਤੋਂ ਹੱਸ ਕੇ ਉਸਨੂੰ ਆਖਣ ਲੱਗੀ, ਜੀ ਇੱਕ ਗੱਲ ਪੁੱਛਾਂ। ਮੈਂ ਸੋਚਦੀ ਹਾਂ ਜੇ ਭਲਾ ਸਾਰੇ ਵਿੜ ਕੇ ਇੱਕੋ ਜਿਹੇ ਹੋਣ ਫੇਰ ਭਲਾ ਸਾਰੀਆਂ ਗਾਵਾਂ ਇੱਥੇ ਇੱਕੇ ਕੋਲ ਲਿਆਉਣ ਦੀ ਕੀ ਲੋੜ। ਜਾਰੋ ਨੇ ਖਾ ਜਾਣ ਵਾਲੀਆਂ ਨਜ਼ਰਾਂ ਨਾਲ ਰੱਤੋਂ ਵੱਲ ਵੇਖਿਆ ਅਤੇ ਲੱਗਾ ਗੱਦਾ ਖੋਤੇ ਦੇਣ। ਇੰਨੇ ਨੂੰ ਦੁੱਲੀ ਆ ਗਿਆ ਅਤੇ ਉਹਨੇ ਆਪਣੀ ਜ਼ਬਾਨ ਦੱਬ ਲਈ। ਦੁੱਲੀ ਨਾਲ ਬਰਾਬਰ ਦਾ ਹੜਾ ਚੁੱਕਦਿਆਂ ਵੀ ਜਾਰੋ ਨੂੰ ਦਾਰੂ ਚੜ੍ਹ ਨਹੀਂ ਸੀ ਰਹੀ। ਉਹ ਵਾਰ ਵਾਰ ਇੱਕੋ ਗੱਲ ਕਰੀ ਜਾ ਰਿਹਾ ਸੀ, ਉਹ ਦੁੱਲਣਾ ਆਪਾਂ ਇਹ ਸਾਲਾ ਹਸਪਤਾਲ ਇੱਥੇ ਨਹੀਂ ਚੱਲਣ ਦੇਣਾ, ਭਾਵੇਂ ਸਰਪੰਚ ਦੇ ਡੱਕਰੇ ਨਾ ਕਰਨੇ ਪੈਣ। ਠੀਕ ਹੈ ਜਿੱਦਾਂ ਆਖੂ ਮੇਰਾ ਵੀਰ, ਪਰ ਗੱਲ ਕੀ ਹੋ ਗਈ? ਦੁੱਲੀ ਤੇ ਨਸ਼ਾ ਭਾਰੂ ਲੱਗ ਰਿਹਾ ਸੀ। ਸਾਲੀ ਗੱਲ ਹੁਣ ਕੀ ਬਾਕੀ ਹੈ? ਓਏ ਅਸੀਂ ਇੱਜ਼ਤਾਂ ਵਾਲੇ ਬੰਦੇ ਤੇ ਇੱਥੇ ਖੋਲਤਾ ਸਰਪੰਚ ਨੇ ਕੰਜਰਖਾਨਾ, ਗਾਂ ਮੱਝ ਇੱਕ ਨੇ ਨਵੇਂ ਦੁੱਧ ਕਰਵਾਉਣੀ ਹੁੰਦੀ ਹੈ ਅਤੇ ਨਾਲ ਬੰਨ ਸਬੰਨੀਆਂ ਜੂਠਾਂ ਆ ਜਾਂਦੀਆਂ ਵੀ। ਫਿਰ ਉਹ ਜਿਹੜੀਆਂ ਬੋਲੀਆਂ ਬੋਲਦੇ ਆ ਭੈਣ ਦੇਣੇ ਦੇ, ਕਦੀ ਸੁਣੀ? ਝੋਟੇ ਨਾਲੋਂ ਜ਼ਿਆਦਾ ਜ਼ੋਰ ਮੇਰੇ ਇਹਨਾਂ ਸਾਲਿਆਂ ਦਾ ਲੱਗ ਰਿਹਾ ਹੁੰਦਾ, ਸੁਣ ਕੇ ਦੁੱਲੀ ਹੀ ਹੀ ਕਰਦਾ ਉੱਚੀ ਸਾਰੀ ਹੱਸਿਆ। ਲੈ ਦੱਸ
मेरे भा दियां बणियां ते तैनूं हासा सुझदा ते ना होर ओह रोवे। रत्तो भी गलबात च पूरी तरलेदारी नाल हिस्सेदार बन गई। दुलना तू ही समझा इहनूं, है खाम खा बैर पाउण वाली गल ना, दस आपां मातड़ साथी लड़ लवांगे उस सरपंच नाल। चौंके च बैठी रत्तो नूं जिवें दुल्ली दे हासियां ने तगड़िया कर दिता सी। खिज तां उहनूं पहलां दी ही सी, दुल्ली दे हसण उत्ते होर भी वध गई। पर रत्तो दी गल सुण के ओह जिवें आपे बाहर हो गया। गश्तीए तैनू की माड़ा, रात दिन ड्रामा लगा रहिंदा तेरे सामने, ते इहो कुछ तैनू चाहीदा। जारो होश कर, फिर भी तेरे घरों आ। दुल्ली भी उन्नी उच्ची ही कड़किया, घरों वाए हरामजादी, ओह मैनू पुछदी है वैड़के वैड़के च की फर्क हुंदा है। ते ओह लागे पिया घोड़े वाला छांटा चुक के रत्तो दुआली हो गया। उरे आ गश्तीए, तैनू दसा फर्क का पता। सियाणा बन जारो, तीवी नू इंज मारन च की मरदानगी। ते दुल्ली ने जारों हथों छांटा खोह के परा बगा मारिया। बस इहदे च इहो मरदानगी रह गई है, होर कुछ सरिया बनिया ना, बस तीवी फड़ के कुटती। मैं आंदी आ लै मार, जे मारिया तेरे कालजे ठंड पै जाए, लै होर मार। रत्तो आकड़ के जारों सामने आ खलोती। दुल्ली ने रत्तो नू भी धक्क के परा कर दिता। रत्तो उची उची रोण लग पई। दुल्ली इस रौले गौले तो जिवें घबरा गया अते बहुता चिर उत्थे ना ठहर सकिया। अगली सवेर गुस्से की मारी रत्तो मंजे तो ही ना उठी। जारो भी गुस्से च निरने काल जही रड़ा जो के व्यापार नू निकल गया। वह मंजे उत्ते उसल बट्टे पांदी जारो उत्ते खिज रही सी कि किदा जनी खनी गल ते प्यो वाला छाटा चुक लैंदा है। गेजे ने तो कदे उची झिड़क भी नहीं सी मारी, पर एक यह आ जो रोज दिहाड़ी डांग सुट चुकी रख दे। अगों पिछों वह उठिया बैठिया वेख लैंदा सी, पर राती तां उहने दुल्ली दी भी परवाह ना कीती। ते दुल्ली उत्ते आ के उहदी सोच अटक गई। राती जदों उहने जारों हथों छांटा खोह के बेड़े च बगा मारिया तां उहनूं दुल्ली उत्ते माण जिहा महसूस होया। पहला पहल दुल्ली दी भुखी जिही तकनी रत्तो नूं उक्की ही चंगी नहीं सी लगदी। उह इंज बहिंदा सी जिवें जन्मां जन्मांतरां तों कदे औरत ना वेखी होवे, पर हुण उहनूं दुल्ली दी इह तकनी भी बुरी ना लगदी। ਉਹ ਜਾਰੋ ਨਾਲ ਪੀਂਦਾ ਪੀਂਦਾ ਜਦੋਂ ਚੋਰ ਅੱਖੀਂ ਰੱਤੋਂ ਵੱਲ ਦੇਖਦਾ ਤਾਂ ਉਹਦੇ ਦਿਲ ਦੀ ਧੜਕਣ ਵੱਧ ਜਾਂਦੀ। ਉਹ ਜਾਰੋ ਨਾਲ ਗੱਲਾਂ ਕਰਦਾ ਕਰਦਾ ਜਦੋਂ ਰੱਤੋ ਦੀ ਵੀ ਕਿਸੇ ਗੱਲ ਦਾ ਹੁੰਗਾਰਾ ਭਰ ਜਾਂਦਾ ਤਾਂ ਰੱਤੋ ਦੇ ਸਿੱਥਲ ਜਿਹੇ ਅੰਗ ਜਿਵੇਂ ਸਾਹ ਲੈਣ ਲੱਗ ਪੈਂਦੇ। ਰਾਤੀ ਜਦੋਂ ਉਹਨੇ ਜਾਰੋ ਹੱਥੋਂ ਛਾਟਾ ਖੋਹ ਲਿਆ ਸੀ ਤਾਂ ਰੱਤੋ ਨੂੰ ਦੁੱਲੀ ਵਿੱਚੋਂ ਮਰਦਾਂ ਵਰਗਾ ਕੁਝ ਵਿਖਾਈ ਦਿੱਤਾ ਸੀ। ਇੰਜ ਉਹ ਮੰਜੇ 'ਤੇ ਲੰਮੀ ਪਈ ਹੀ ਕਈ ਕੁਝ ਸੋਚਦੀ ਰਹੀ। ਕਦੇ ਉਹ ਗੇਜੇ ਬਾਰੇ ਸੋਚਣ ਲੱਗ ਪੈਂਦੀ, ਕਦੇ ਜਾਰੋ ਬਾਰੇ ਤੇ ਕਦੇ ਦੁੱਲੀ ਬਾਰੇ। ਇਹ ਸਭ ਕਾਸੇ 'ਚ ਸਿਰਫ ਦੁੱਲੀ ਦੀ ਸੋਚ ਹੀ ਉਸਨੂੰ ਕੁਝ ਢਾਰਸ ਦਿੰਦੀ। ਖੋਪੀਏ ਪਏ ਜਦੋਂ ਜਾਰੋ ਮੁੜਿਆ ਤਾਂ ਰੱਤੋ ਉਂਝ ਹੀ ਮੰਜੇ ਉੱਤੇ ਪਈ ਸੀ। ਉਹ ਵੀ ਉਂਝ ਹੀ ਭਰਿਆ ਪੀਤਾ ਸੀ ਅਤੇ ਰੱਤੋ ਦਾ ਰੌਂ ਵੇਖ ਕੇ ਉਹ ਹੋਰ ਵੀ ਰੋਹ ਵਿੱਚ ਆ ਗਿਆ। ਉਸਨੇ ਸੋਚ ਲਿਆ ਕਿ ਇੱਧਰ ਉੱਧਰ ਜਾਣ ਨਾਲੋਂ ਉਹ ਸਰਪੰਚ ਨਾਲ ਆਖਰੀ ਅਤੇ ਸਿੱਧੀ ਗੱਲ ਦੋ ਟੁੱਕ ਕਰੇਗਾ। ਨਿੱਕਾ ਨਿੱਕਾ ਕੰਮ ਮੁਕਾ ਉਹਨੇ ਹੱਥ ਮੂੰਹ ਧੋਤਾ ਤੇ ਉਂਝ ਹੀ ਗੁੱਸੇ ਨਾਲ ਅਫਰਿਆ ਸਰਪੰਚ ਦੇ ਘਰ ਵੱਲ ਤੁਰ ਪਿਆ। ਦੁੱਲੀ ਦੇ ਘਰ ਲਾਗਿਓਂ ਲੰਘਦਿਆਂ ਉਹਦਾ ਦਿਲ ਕੀਤਾ ਕਿ ਉਹ ਉਹਨੂੰ ਵੀ ਨਾਲ ਲੈ ਚੱਲੇ, ਪਰ ਜਦ ਬਾਹਰੋਂ ਹੀ ਪਤਾ ਲੱਗਾ ਕਿ ਉਹ ਸਵੇਰ ਦਾ ਹੀ ਦਾਰੂ ਨਾਲ ਲੇੜਿਆ ਫਿਰਦਾ ਸੀ ਤਾਂ ਉਹਨੇ ਇਕੱਲਿਆਂ ਜਾਣਾ ਹੀ ਠੀਕ ਸਮਝਿਆ। ਇਹੋ ਜਿਹੀ ਹਾਲਤ 'ਚ ਦੁੱਲੀ ਨੂੰ ਨਾਲ ਲੈ ਜਾਣਾ ਨਿਰੀ 57 ਸਹੇੜਨੀ ਸੀ। ਸਰਪੰਚ ਵੱਲੋਂ ਮੁੜਦਿਆਂ ਉਹਨੂੰ ਰਾਹ ਵਿੱਚ ਦੁੱਲੀ ਮਿਲ ਪਿਆ। ਉਹ ਜਾਰੋ ਨੂੰ ਬਾਹੋਂ ਫੜ ਕੇ ਆਪਣੇ ਘਰ ਵੱਲ ਖਿੱਚਣ ਲੱਗਾ। ਆ ਜਾ ਘੜੀ ਇਕੱਠੇ ਬੈਠਦੇ ਹਾਂ, ਦੁੱਖ ਸੁੱਖ ਦੀ ਕਰਾਂਗੇ। ਜਾਰੋ ਨੂੰ ਇਕੱਠੇ ਬੈਠਣ ਦਾ ਅਰਥ ਦਾ ਪਤਾ ਸੀ, ਇਸ ਲਈ ਬਗੈਰ ਹੀਲ ਹੁੱਜਤ ਦੇ ਉਹ ਦੁੱਲੀ ਨਾਲ ਤੁਰ ਪਿਆ। ਜਾਰੋ ਸਰਪੰਚ ਵੱਲੋਂ ਬੜੇ ਹੀ ਟੁੱਟੇ ਜਿਗਰੇ ਨਾਲ ਮੁੜ ਰਿਹਾ ਸੀ। ਉਹਨੂੰ ਲੱਗਾ ਜਿਵੇਂ ਦੁੱਲੀ ਆਸਰਾ ਬਣ ਕੇ ਸਾਹਮਣੇ ਟੱਕ ਰਿਹਾ ਹੋਵੇ। ਜਾਰੋ ਨੂੰ ਅੰਦਰ ਬਿਠਾ ਕੇ ਉਹ ਆਪ ਆਹਰ ਪਹਰ ਵਿੱਚ ਰੁੱਝ ਗਿਆ। ਗੜ ਵਿੱਚ ਪਾਣੀ, ਇੱਕ ਪਲੇਟ ਚੀਰੇ ਗੰਢੇ, ਅੰਬ ਦੇ ਚਾਰ ਦੀਆਂ ਫਾੜੀਆਂ, ਦੋ ਸ਼ੀਸ਼ੇ ਦੀਆਂ ਅਲਮਾਰੀਆਂ, ਦਾਰੂ ਦੀ ਪੌਣੀ ਬੋਤਲ ਤੇ ਇੱਕ ਤੀਲਾਂ ਵਾਲੀ ਡੱਬੀ ਜਿਵੇਂ ਕੋਈ ਤਜਰਬਾ ਕਰਨਾ ਹੋਵੇ। ਉਹਨੇ ਖੱਬੇ ਹੱਥ ਦੀ ਅੰਗੂਠੀ ਲਾਗਲੀ ਉਂਗਲ ਬੋਤਲ ਵਿੱਚ ਡੁਬੋ ਕੇ ਤੀਲ ਬਾਲ ਕੇ ਉਂਗਲ ਲਾਈ। ਉਂਗਲ ਨੀਲੀ ਅੱਗ ਨਾਲ ਮਚਣ ਲੱਗੀ। ਕਿਉਂ ਬਈ, ਹੈ ਨਾ ਲੱਟਾਂ ਛੱਡਦੀ? ਵਾਧੂ, ਇਹ ਤਾਂ ਸੰਘੋਂ ਲੱਥ ਦੀ ਹੀ ਅੱਗ ਲਾ ਦੂ। ਦੂਲੀ ਨੇ ਦੋਹਾਂ ਗਲਾਸਿਆਂ ਵਿੱਚ ਹਾੜੇ ਪਾ ਕੇ ਪਾਣੀ ਪਾਇਆ ਤੇ ਲੱਗਾ ਜਿਵੇਂ ਗਲਾਸਾਂ ਵਿੱਚ ਕਿਸੇ ਨੇ ਹਲਕਾ ਜਿਹਾ ਨੀਲ ਘੋਲ ਦਿੱਤਾ ਹੋਵੇ। ਦੋਹਾਂ ਨੇ ਹੰਢੇ ਹੋਏ ਪਿਆਕਾਵਾਂ ਗਲਾਸੀਆਂ 'ਚ ਉਂਗਲਾਂ ਭਿਉਂ ਕੇ ਧਰਤੀ ਉੱਤੇ ਛਿੜਕੀਆਂ ਅਤੇ ਦਾਰੂ ਇੱਕੋ ਡੀਕ ਅੰਦਰ ਸਿੱਟ ਗਏ। ਨਾ ਸੱਚ, ਤੂੰ ਇੱਧਰੋਂ ਆਇਆ ਕਿੱਥੋਂ? ਦੁੱਲੀ ਨੇ ਹੈਰਾਨੀ ਜਿਹੀ ਨਾਲ ਪੁੱਛਿਆ। ਆਉਣਾ ਕਿੱਥੋਂ ਆ? ਆ ਭੈਣ ਦੇਣੇ ਸਰਪੰਚ ਵੱਲ ਗਿਆ ਸੀ।
पर उधर पूरा थाना उतरे जापदा सी। मैं तो भाऊ बाहरों ही मुड़ आया। चंगा किया ई, नाले इसे बहाने अपना टाकरा हो गया। मैनू भी तेरे गोचरा जरूरी काम सी। एहो जिहा जरूरी काम किहड़ा आ पिया? बस आ घोड़ी ने किला पटना लिया सी, पूरी खिवे च आया इस वेले। सवेरे काम धंधे च जाण तों पहलां अपना घोड़ा देवी थोड़े चिर ले। घोड़ा तां उह तेरा ही है, पर मैं सवेरे पट्ठे तों इट्टां दे फेरे लाउणे सी। मैं सोच लिया भाई सरपंच दे बहुते गेड़े नहीं कढ़णे, बस बाहर दी कंध उच्ची करवा देनी है। रोज दिहाड़ी दा कुत्तखाना नहीं उह वेख्या जांदा। आ चंगा सोचिया ई, कल मुक्की चंगी। पर इस काम लई तूं मेरा घोड़ा लै जाई, तेरा भी काम ना रुकू, मेरा भी सरजू। अगला हाड़ा पाउण लग्या दुल्ली दे हत्थ थिड़क गए ते थोड़ी जिही दारू टूल उत्ते डुल गई। की गल, हुणे ही थिड़की फिरदा? नहीं नहीं कुछ नहीं। उहदी जवान नूं भी बल जिहे पए, बंदा बंदा ही है यारो, कदे कदाई थिड़की जांदा। उहने यारो वल वेख्या जिहदियां अखां विच डोरे अजे बज टुट ही रहे सन। उहने थिड़कदे हत्थां नाल यारो दी गलासी नको नक भर दित्ती। चुक ते मेरे बराबर दा हो, क्यों लगा मारन, नेरी अग अंदर किवें लंघू? दुल्ली ने उहदी गलासी चों सुक्की दे ही कुछ पुट भरे, उन्ना की पानी पा दिता, लै चुक हुण तां। सुक्की दारू दियां घुट्टां भरदियां दुल्ली चाह रहा सी कि उह जारों नूं इत्थे ही पींदियां छड के उहदे घर जा वड़े, जिथे उह सवेरे शराब दी नीली अग वर्गी रत्तों नूं बलदियां ही छड आया सी। अज सवेरे ही जद उह जारों दे घर गया तां वेहड़े विच घोड़ा ना वेख के उहनूं हैरानी होई। भरजाई, जारो उस वक्त किधर निकल गया? मैनू कड़ा दस के गया? मैनू एक जरूरी काम सी, सोचिया स्वक्ते दा घर ही मिल जाऊ, रात दी टोट भन्ननी हो। होर तैनू कड़ा जरूरी काम है? नहीं भाभी नहीं, टोट तां ओ रत्तो दे थोड़ा जिहा लागे होया ते रत्तो दे बुल सुकेड़े अमृत वेले ही डफी फिरदा, बस राती बहुती पी ले, घर जाके भी पींदा रहा, बस तेरे बारे सोचदा रहा ते पींदा रहा। हुण उठण लगा तां उठिया ना जावे। ਉਹ ਥੋੜਾ ਜਿਹਾ ਹੱਸਿਆ, ਸਾਰੇ ਅੰਗ ਐਂ ਸੀ ਜਿਵੇਂ ਖਿਲਰੇ ਪਏ ਹੋਣ। ਬਸ ਅੰਗਾਂ ਨੂੰ ਇਕੱਠਾ ਕਰਨ ਲਈ ਮੈਂ ਰਾਤ ਦੀ ਥੋੜ੍ਹੀ ਜਿਹੀ ਬਚੀ ਹੁਣ ਪੀ ਲਈ। ਰੱਤੋ ਹੱਸੀ, ਤੂੰ ਹੱਸਦੀ ਹੈ, ਮੈਨੂੰ ਰਾਤੀ ਨੀਂਦ ਨਹੀਂ ਪਈ, ਜੇ ਘੜੀ ਪਲ ਲਈ ਅੱਖ ਲੱਗੇ ਤਾਂ ਉੱਭੜ ਵਾਹੇ ਉੱਠ ਪਵਾਂ, ਪਤਾ ਨਹੀਂ ਯਾਰੋ ਨੇ ਬਾਅਦ ਵਿੱਚ ਕਿਹੋ ਜਿਹਾ ਸਲੂਕ ਕੀਤਾ ਹੋਊ ਤੇਰੇ ਨਾਲ, ਜੇ ਕੀਤਾ ਵੀ ਹੋਊ ਤਾਂ ਤੈਨੂੰ ਕੀ? ਲੈ ਮੈਨੂੰ ਕਿਉਂ ਨਹੀਂ ਭਲਾ, ਸੱਚ ਜਾਣੀ ਰਾਤ ਮੇਰਾ ਜੀ ਕਰਦਾ ਮੈਂ ਯਾਰੋ ਦੀ ਸੰਗੀ ਘੁੱਟ ਦਿਆਂ, ਪਰ ਕਸੂਰ ਤੇਰਾ ਵੀ ਹੈ, ਤੂੰ ਵੀ ਬੋਲਣ ਲੱਗਿਆ ਅੱਗਾ ਪਿੱਛਾ ਨਹੀਂ ਵਹਿੰਦੀ। ਮੈਂ ਕਿ ਉਹਨੂੰ ਗੋਲੀ ਮਾਰਤੀ ਸੀ? ਕਦੀ ਸੁਣੀ ਉਹਨੂੰ ਆਪਣੇ ਪਤੰਦਰ ਨੂੰ? ਇੱਕ ਕਾਰ ਮੈਂ ਭੁੱਲ ਕੇ ਕਹਿ ਬੈਠੀ, ਆਪਣਾ ਵਿਹੜਾ ਬੜਾ ਛੋਟਾ, ਕਹਿਣ ਲੱਗਾ ਚੱਲ ਇੱਥੇ ਕਿਹੜਾ ਜਵਾਕ ਖੇਡਣੇ ਆ, ਮੈਥੋਂ ਵੀ ਜਰਿਆ ਨਾ ਗਿਆ। ਮੈਂ ਵੀ ਮੂੰਹ 'ਤੇ ਦੇ ਮਾਰੀ ਕਿ ਜਵਾਕ ਖਡਾਉਣ ਨੂੰ ਮੇਰਾ ਕਿਹੜਾ ਚਿੱਤ ਨਹੀਂ ਕਰਦਾ, ਪਰ ਤੇਰੇ 'ਚ ਥੋੜ੍ਹਾ ਬਹੁਤਾ ਰੱਬ ਤਾਂ ਹੋਵੇ। ਰੱਤੋ ਗੁੱਸੇ 'ਚ ਕਹਿ ਤਾਂ ਗਈ, ਪਰ ਫਿਰ ਪਤਾ ਨਹੀਂ ਕਿਹੜੀ ਸ਼ਰਮ ਨਾਲ ਉਹਨੇ ਅੱਖਾਂ ਮੀਟ ਲਈਆਂ। ਅੱਖਾਂ ਖੋਲੀਆਂ ਤਾਂ ਦੁੱਲੀ ਦੀ ਭੁੱਖੀ ਜਿਹੀ ਤੱਕਣੀ ਉਹਨੂੰ ਹੋਰ ਵੀ ਚੰਗੀ ਲੱਗੀ। ਉਹਨੇ ਹੌਂਕੇ ਵਰਗਾ ਇੱਕ ਸਾਹ ਲਿਆ। ਦੁੱਲੀ, ਮੈਂ ਪਤਾ ਨਹੀਂ ਕਿਹੜੀ ਸ਼ਰਮ ਨਾਲ ਦਿਨ ਕੱਟੀ ਕਰ ਰਹੀ ਹਾਂ, ਗੇਜੇ ਵਰਗੇ ਬੰਦੇ ਨਾਲ ਵੱਸਣ ਤੋਂ ਬਾਅਦ ਮੈਂ ਸੋਚਿਆ ਸੀ ਮੈਥੋਂ ਮਰਦ ਬਗੈਰ ਜੀ ਨਹੀਂ ਹੋਣਾ। ਹੁਣ ਮੈਂ ਸੋਚਦੀ ਹਾਂ ਜੇ ਰੋਟੀ ਹੀ ਖਾਣੀ ਸੀ ਤਾਂ ਮਾਪਿਆਂ ਦੇ ਘਰ 'ਚ ਬੈਠੀ ਰਹਿੰਦੀ, ਦੋ ਟੁੱਕੜ ਤਾਂ ਉੱਥੇ ਵੀ ਮਿਲ ਜਾਂਦੇ। ਔਰ ਉੱਤੋਂ ਦੀਆਂ ਗੱਲਾਂ ਸੁਣਦਾ ਸੁਣਦਾ ਇੰਨਾ ਉਲਾਰ ਹੋ ਗਿਆ ਕਿ ਉਹਦੇ ਮੰਜੇ 'ਤੇ ਢਹਿ ਪਿਆ। ਨਹੀਂ ਨਹੀਂ ਇੰਝ ਨਹੀਂ, ਬੰਦਾ ਟਾਈਮ ਕੁ ਟਾਈਮ ਤਾਂ ਵੇਖੇ, ਤੇ ਉਹਨੇ ਦੁੱਲੀ ਨੂੰ ਪਰੇ ਤੱਕ ਦਿੱਤਾ। ਉਹ ਤੁਰਨ ਲੱਗਾ ਤਾਂ ਰੱਤੀ ਨੇ ਆਵਾਜ਼ ਮਾਰ ਲਈ, ਤੂੰ ਤਾਂ ਕਿਸੇ ਜ਼ਰੂਰੀ ਕੰਮ ਆਇਆ ਸੀ। ਆਇਆ ਤਾਂ ਸਾਂ, ਪਰ ਉਹ ਗੱਲ ਮੈਂ ਜਾਰੂ ਨਾਲ ਹੀ ਕਰਾਂਗਾ। ਇਹੋ ਜਿਹੀ ਕਿਹੜੀ ਗੱਲ ਹੈ ਜਿਹੜੀ ਮੇਰੇ ਨਾਲ ਨਹੀਂ ਹੋ ਸਕਦੀ? ਨਹੀਂ ਕਰਨ ਨੂੰ ਤਾਂ ਕੋਈ ਨਹੀਂ, ਉਹਨੇ ਆਪਣਾ ਕੰਨ ਖੁਰਕਦਿਆਂ ਕਿਹਾ। ਮੇਰੀ ਘੋੜੀ ਨੇ ਰਾਤ ਦਾ ਬੜਾ ਖੋਰੂ ਪਾਇਆ, ਤੁਹਾਡਾ ਘੋੜਾ ਚਾਹੀਦਾ ਸੀ। ਪਰ ਤੇਰਾ ਤਾਂ ਆਪਣਾ ਘੋੜਾ ਹੈਗਾ, ਰੱਤੋਂ ਮੁਸਕਰਾਈ ਸੀ। ਪਰ ਘੋੜੇ ਘੋੜੇ 'ਚ ਵੀ ਫਰਕ ਹੁੰਦਾ ਹੁੰਦਾ ਨਾ। ਦੁੱਲੀ ਪੂਰਾ ਸ਼ਰਾਰਤੀ ਹੋ ਗਿਆ, ਉਹਨੇ ਉਹਦਾ ਮੂੰਹ ਚੁੰਮ ਲਿਆ। ਹੁੰਦਾ ਹੀ ਹੋਣਾ, ਨਹੀਂ ਤਾਂ ਘਰ ਦਾ ਘੋੜਾ ਛੱਡ ਕੇ ਕੋਈ ਬੇਗਾਨਿਆਂ ਪਿੱਛੇ ਕਿਉਂ ਫੇਰੇ? ਰੱਤੋ ਨੇ ਡੂੰਘਾ ਸਾਹ ਭਰਿਆ ਸੀ ਅਤੇ ਬਾਹਾਂ ਉਹਦੇ ਗਲ 'ਚ ਪਾ ਦਿੱਤੀਆਂ ਸਨ। ਦੁਲਣਾ, ਮੈਂ ਲਾਉਂ ਫੇਰਾ ਸਵੇਰੇ ਤੇਰੇ ਘੋੜੇ ਨਾਲ। ਜਾਰੋ ਜਿਵੇਂ ਇਹਨਾਂ ਬੋਲਣ ਨਾਲ ਅੰਬਰ ਤੋਂ ਧਰਤੀ ਉੱਤੇ ਉੱਤਰ ਆਇਆ। ਤੈਨੂੰ ਜਦੋਂ ਲੋੜ ਹੋਵੇ ਤੂੰ ਮੇਰਾ ਘੋੜਾ ਛੱਡ ਲਿਆਵੀਂ ਘਰੋਂ। ਜਾਰੋ ਨੇ ਹਾੜਾ ਮੁਕਾ ਕੇ ਜਿਵੇਂ ਆਪਣਾ ਫੈਸਲਾ ਸੁਣਾਇਆ। ਚੰਗਾ ਮੈਂ ਚੱਲਦਾ, ਤੇਰਾ ਆਪਣਾ ਘਰ ਹੈ, ਜਦੋਂ ਮਰਜ਼ੀ ਲੈ ਆਵੀਂ ਘੋੜਾ ਖੋਲ੍ਹ ਕੇ। ਚੰਗਾ, ਤੇ ਪੈਰ ਘੜੀਸਦਾ ਜਾਰੋ ਆਪਣੇ ਘਰ ਵੱਲ ਤੁਰ ਪਿਆ। ਸਵੇਰੇ ਮੂੰਹ ਹਨੇਰੀ ਹੀ ਜਾਰੋ ਨੇ ਦੁੱਲੀ ਨੂੰ ਜਗਾਇਆ ਅਤੇ ਦੁੱਲੀ ਦਾ ਘੋੜਾ ਰੇੜੇ ਅੱਗੇ ਜੋ ਕੇ ਭੱਠੇ ਨੂੰ ਤੁਰ ਪਿਆ ਅਤੇ ਦੁੱਲੀ ਨੇ ਆਪਣੀ ਘੋੜੀ ਖੋਲ੍ਹੀ ਅਤੇ ਜਾਰੋ ਦੇ ਘਰ ਆ ਵੜਿਆ। ਵਿਹੜੇ ਵਿੱਚ ਉਡੀਕ ਰਹੀ ਰੱਤੋ ਨੇ ਦੁੱਲੀ ਹੱਥੋਂ ਘੋੜੀ ਫੜੀ, ਘੋੜੇ ਲਾਗੇ ਬੰਨ੍ਹ ਦਿੱਤੀ
ਘੋੜੀ ਨੂੰ ਵੇਖ ਕੇ ਘੋੜਾ ਹਿਣਕਿਆ ਅਤੇ ਵਿਹੜੇ ਦੀ ਮਿੱਟੀ ਨੂੰ ਖੁਰਾਂ ਨਾਲ ਪੁੱਟਣ ਲੱਗਾ। ਘੋੜੀ ਨੇ ਵੀ ਲੰਮੇ ਲੰਮੇ ਸਾਹ ਭਰੇ ਅਤੇ ਨਾਸਾ ਥਾਣੀ ਫੁੰਕਾਰਾ ਮਾਰਿਆ। ਘੋੜਾ ਘੋੜੀ ਦੇ ਗਲ ਨੂੰ ਚੱਟਣ ਲੱਗ ਪਿਆ। ਘੋੜੀ ਨੇ ਹੋਰ ਲੰਮੇ ਲੰਮੇ ਸਾਹ ਲੈਣੇ ਸ਼ੁਰੂ ਕਰ ਦਿੱਤੇ। ਘੋੜੇ ਨੇ ਹਿਣ ਹਿਣ ਕਰਦਿਆਂ ਪੌੜ ਝਾੜੇ ਅਤੇ ਰੱਸੇ ਦੀ ਖਿੱਚ ਨੇ ਰਾਹ ਰੋਕ ਲਿਆ। ਖੋਲਦੇ ਵਿਚਾਰੇ ਨੂੰ, ਰੱਤੋ ਤੋਂ ਇਹ ਤਰਸੇਵਾਂ ਜਿਹਾ ਝੱਲਿਆ ਨਾ ਗਿਆ। ਉਹ ਤਰਸੇਵਾਂ ਉਸਦੀਆਂ ਮਿਟ ਰਹੀਆਂ ਅੱਖਾਂ ਵਿੱਚ ਵੀ ਆ ਗਿਆ ਸੀ। ਰੱਤੋ ਦੇ ਇਹਨਾਂ ਬੋਲਾਂ ਨਾਲ ਦੁੱਲੀ ਦਾ ਅੰਦਰਲਾ ਅੱਥਰਾ ਘੋੜਾ ਜਿਵੇਂ ਹੋਰ ਵੀ ਖੌਰੂ ਪਾਉਣ ਲੱਗ ਪਿਆ। ਉਹਨੇ ਰੱਤੋ ਨੂੰ ਆਪਣੀਆਂ ਬਾਹਾਂ ਵਿੱਚ ਇੰਜ ਘੁੱਟਿਆ ਜਿਵੇਂ ਮਸਲ ਹੀ ਦੇਣਾ ਹੋਵੇ। ਜਾਰੋ ਜਦੋਂ ਇੱਟਾਂ ਦਾ ਫੇਰਾ ਲੈ ਕੇ ਮੁੜਿਆ ਤਾਂ ਰੱਤੋ ਨੇ ਚਾਈ ਚਾਈ ਚਾਹ ਤਰੀ। ਚੌਂਕੇ 'ਚ ਚਾਂਬਲੀ ਪਈ ਫਿਰਦੀ ਉਹ ਆਨੀ ਬਹਾਨੀ ਹਸਪਤਾਲ ਦੇ ਹੱਥੇ 'ਚ ਖਲੋਤੇ ਦੁੱਲੀ ਅਤੇ ਘੋੜੇ ਘੋੜੀ ਨੂੰ ਵੇਖ ਹੀ ਲੈਂਦੀ। ਰੱਤੋ ਦਾ ਚੰਗਾ ਰੌਂ ਵੇਖ ਕੇ ਜਾਰੋ ਨੇ ਬਾਹਰ ਖੜ੍ਹੇ ਦੁੱਲੀ ਨੂੰ ਆਵਾਜ਼ ਮਾਰ ਲਈ। ਦੁੱਲੀ ਨੇ ਘੋੜੇ ਅਤੇ ਘੋੜੀ ਨੂੰ ਜਾਰੋ ਦੇ ਵਿਹੜੇ ਵਿੱਚ ਲਿਆ ਬੰਨਿਆ। ਦੁੱਲੀ ਨੂੰ ਚਾਹ ਫੜਾਉਂਦਿਆਂ ਰੱਤੋਂ ਬੜਾ ਹੀ ਤਸੱਲੀ ਭਰਿਆ ਮੁਸਕਾਈ। ਚਾਹ ਫੜਾ ਕੇ ਰੱਤੋ ਖੁਰਲੀ ਵੱਲ ਨੂੰ ਹੋਈ ਜਿੱਥੇ ਘੋੜਾ ਅਤੇ ਘੋੜੀ ਬੜੇ ਸ਼ਾਂਤ ਖੜ੍ਹੇ ਸਨ। ਉਹਨੇ ਜਾਰੋ ਤੋਂ ਅੱਖ ਚੁਰਾ ਕੇ ਘੋੜੇ ਨੂੰ ਥਾਪੀ ਦਿੱਤੀ ਅਤੇ ਫਿਰ ਆਪਣੀਆਂ ਬਾਹਾਂ ਘੋੜੀ ਦੇ ਗਲ ਪਾ ਦਿੱਤੀਆਂ। ਦੁੱਲੀ ਇਹ ਸਭ ਕੁਝ ਵੇਖ ਕੇ ਮਾਣ ਮੱਤਾ ਜਿਹਾ ਹੋ ਗਿਆ ਅਤੇ ਸ਼ਾਇਦ ਇਸੇ ਹੀ ਸਰੂਰ ਵਿੱਚ ਉਹਨੇ ਵੱਡੇ ਵੱਡੇ ਘੁੱਟ ਭਰੇ ਅਤੇ ਚਾਹ ਦਾ ਗਲਾਸ ਜਾਰੋ ਤੋਂ ਵੀ ਪਹਿਲਾਂ ਮੁਕਾ ਦਿੱਤਾ। ਧੰਨਵਾਦ।